एचएसएन टीवी देख रहे सारे दर्शकों का निघा स्वागत। मैं शीतल अज का लाइव मुद्दा लेके प्रोग्राम हाजिर हुई है। लाइव इस मंच के जरिए अभी हर रोज तुम्हारे नाल जुड़ते हैं, वक्खो वक्ख सियासत नाल जुड़े मुद्दों के उत्ते गलबात की जाती है। सो सीनियर पत्रकार गुरप्रीत संधु जी साढ़े नाल जुड़े ने, ते नाल नाल अमित कुमार लाली जी अज के प्रोग्राम दे विच साढ़े नाल जुड़े ने। सो जिहड़ा विषय जिहदे ते गल करनी है, विषय यह है कि आम आदमी पार्टी दे विधायकों दे वल्लों कहा गया कि भाजपा ने सानू फोन करके, भाजपा दे पार्टी ने सानू फोन करके 25-25 करोड़ रुपए देने की लालच दिता है, ते नाल ही नाल सानू अपनी पार्टी च शामिल होने की गल कही है। सो पहला तो यह मुद्दा तरीके दे नाल पक्का है। सो वक्खो वक्खो पार्टियां, वक्खो वक्खो विरोधी जिहड़े सियासदान ने इस मसले दे उत्ते आपो अपने विचार दिंदे ने, पर इहदे नाल ही नाल हुण जिहड़ी वड्डी गल इहदे विच सामने आई ओह इह है कि जिसने भी 25 करोड़ रुपए देने की गल की है उहदी ऑडियो जिहड़ियां ने बाबू जी के नाल मिलवावांगे। सो ये बाबू जी कौन ने जिन्हां दे नाल मिलन चलदी है, जिन्हां दे वल्लों 25 करोड़ रुपए देने की गल चलती है, इन्हां दे उत्ते जिहड़ी है हुण जांच पड़ताल होगी, बाबू जी नूं भी लभ्या जाऊगा, ते नाल ही नाल उस इंटरनेशनल कॉल है जिहड़ी, वो नंबर है उहदे बारे भी पता किया जाऊगा। संधु साहब की कहोगे इस विषय के उत्ते, तुसीं की विचार ने तुहाडे? देखो, ये गल है कि बड़ी चंगी गल है कि पहली बार ये होया कि इन्हों ने चलो घट्टो घट कोई तो कोई सबूत अपने वालों देने की जी है कोशिश की है। पर जिमें उत्ते कहा गया कि इंटरनेशनल नंबर तो कॉल आई है जी। आम तौर पर तुम्हें पता होना चाहिए जिन्या कॉल्स वगैरह जिन्या फेक काम होंगे वह सारा इंटरनेशनल कॉल्स के नाते होंगे। लोगों का जो फ्रॉड भी होंगे होर चीज का लोकल कॉल नहीं होंगी कभी, जिनी फ्रॉडेंट कॉल है उस आधार पर होंगी है। और इन्होंने सारिया पार्टियों को पता चंगी तरह कि जे किसी ने धोखा करना हो किवें किया जा सकता। पर असली गल यह है कि ये जो पिछे गेम है देखने वाली गल यह नहीं है कि वह बीजेपी ने किया नहीं किया। जवाब तो लाली जी देंगे कि बीजेपी वाले कॉल कर सकते हैं कि नहीं कर सकते। पर मैं तो यह गल कहना चाहूंगा कि इस जरा तंत्र है ये पिछे एक गल तो साबित जरूर होंगी है कि आम आदमी पार्टी के सब कुछ अच्छा नहीं है। आम आदमी पार्टी के सब तो वड्डी जी दिक्कत जी बनी हुई है क्योंकि ये जी मुंह मुही चर्चा चल रही थी जिहड़ी के MLA ने अमृतसर तो बहुत वड्डा मुद्दा लैके आए थे गुरु ग्रंथ साहिब महाराज की बेअदबी का, कुंवर विजय प्रताप जी। उन्होंने सोचा जा रहा है कि उन्होंने बहुत वड्डी जिम्मेवारी जी दी जा सकती है जे आम आदमी पार्टी सरकार बनी। इतों तक कि उन्होंने गृह मंत्रालय तक सोचा जा रहा है प्रशासनिक जो सुधार लियाने हुण वड्डा काम करना भी तो सब तो वधिया चीज जी है ना कुंवर विजय प्रताप रहणगे। पर जिस तरह कुंवर विजय प्रताप वर्गियां नूं भी बाहर रखा गया जिहड़ा मुख मुद्दे सी उन्हां नूं जिन्हां नूं लारे ला के जिहड़ी आम आदमी पार्टी सामने आई सी उन्हां मुद्दियां नूं भी तिलांजलि दिंदी नजर आई है जिवें। और उस तों बाद जिवें अंदर इन्हां दे खलबली वजी हुई है और नाल दी नाल वड्डियां उह भी गल्लां सामने आ रहियां ने कि जिस तरीके नाल केजरीवाल एंड कंपनी काम करदी है उन्हां ने समें समें ते अपने जिहड़े पावरफुल हुंदे जांदे लोक ने उन्हां नूं सुटना हुंदा। जी और इस वक्त जिस तरीके भगवंत मान जी थोड़ा जा कदी उन्होंने वाले जाने की कोशिश करते हैं कदी अपने आप की होंद स्थापित करने की कोशिश करते हैं तो मैं लगता भगवंत मान जी की गैर हाजिरी जी है वो कोई ना कोई वड्डा खेड जिहड़ा वह भी पिछे नजर आ रहा। और ये वाल इशारा जिहड़ा किया कांग्रेस पार्टी के राजा वड़िंग जी ने, ठीक है। तो इस तों अलावा जो बाकी पार्टियां वाले आ उन्होंने भी मौका मिल गया। सियासत चल रही है, श्रोमणी अकाली दल वाले भी ये चाहते हैं कि यह जो मुद्दा है यदि जांच सामने आ जाए दुध का दुध पानी का पानी हो जाए। वो चाहते हैं कि ED की जांच कराओ या CBI की जांच कराई जाए वो वास्ते वो चंडीगढ़ प्रशासन जो मंग पत्र दे जा रहे हैं क्योंकि चंडीगढ़ के कॉल आती है तो चंडीगढ़ जोड़ा वो है केंद्र के अधीन है वो पंजाब के अधीन नहीं। आम तौर पर की है कि ये जो राज्यों के बधेरे अधिकार ने राज इस गलों कह के इनकारी हो जाते भी नहीं जी असी CBI जांच नहीं करानी चाहते। पर हुण मामला क्योंकि चंडीगढ़ के इस करके इतने भी कुंडी फसदी जापती है कि जे कोई उस तरह की गल हुई जिवें मैनिपुलेशन करन दे जिहड़े अक्सर इल्जाम लगते रहिंदे केजरीवाल एंड कंपनी दे, जे उस तरह की गल हुई तां जिहड़ी आ उह होर भी गाज डिग सकदी है ते जिहड़े इल्जाम लगदे सी वी सानूं अंदर भेज सकदी सरकार साडे ते कुछ कर सकदी है इक होर बहाना फिर उह मिल गया। पर जिवें दावा कीता जा रहा आम आदमी पार्टी वल्लों जेकर ये सारा मामला असीं कह सकदे हां कि सचमुच BJP वल्लों ही जां किसे ने कॉल कीती हो सकदी है तो वो जी जांच है
ਉਹਦੇ ਵਿੱਚ ਉਹ ਸਾਹਮਣੇ ਹੀ ਆਊਗਾ ਕਿ ਉਹ ਬੀਜੇਪੀ ਵੱਲੋਂ ਰੁਖ ਕਰਦੀ ਹੈ ਜਾਂ ਉਹ ਕਿਹੜੇ ਪਾਸੇ ਨੂੰ ਰੁਖ ਕਰਦੀ ਹੈ। ਬਿਲਕੁਲ, ਅਮਿਤ ਕੁਮਾਰ ਲਾਲੀ ਜੀ ਵੀ ਸਾਡੇ ਨਾਲ ਜੁੜੇ ਨੇ, ਕੀ ਕਹਿਣਾ ਚਾਹੋਗੇ, ਕੀ ਤੁਹਾਨੂੰ ਲੱਗਦਾ ਕਿ ਹੋ ਸਕਦਾ ਹੈ ਕਿ 25-25 ਕਰੋੜ ਰੁਪਏ ਦੀ ਜਿਹੜੀ ਪੇਸ਼ਕਸ਼ ਹੈ ਉਹ ਕੀਤੀ ਗਈ ਹੋਏਗੀ? ਮੈਡਮ ਗੱਲ ਪਤਾ, ਦੇਖੋ ਗੱਲ ਕਹਿ ਦੇਣੀ ਬਹੁਤ ਸੌਖੀ ਹੈ ਵੀ 25-25 ਕਰੋੜ ਰੁਪਈਏ ਦੇ ਵਿੱਚ ਸਾਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹੜੇ ਐਲੀਗੇਸ਼ਨ ਲਾ ਦੇਣੇ ਉਹ ਗੱਲ ਇੱਕ ਕਹਿਣੀ ਬਹੁਤ ਸੌਖੀ ਆ, ਪਰ ਜਿਹੜਾ 25 ਕਰੋੜ ਰੁਪਈਆ ਬਹੁਤ ਹੁੰਦਾ ਆ ਤੇ ਇਹਨਾਂ ਦੀ ਐਡੀ ਹੈਸੀਅਤ ਹੈ ਨਹੀਂ ਵੀ ਇਹਨਾਂ ਦਾ ਕੋਈ 25 ਕਰੋੜ ਪਹਿਲੀ ਗੱਲ ਤਾਂ ਮੁੱਲ ਪਾ ਸਕੇ। ਫਿਰ ਇੱਕ ਸੋਚਣ ਵਾਲੀ ਹਾਸੋਹੀਣੀ ਗੱਲ, ਜਿਹੜੀ ਸਭ ਤੋਂ ਵੱਡੀ ਹਾਸੋਹੀਣੀ ਗੱਲ ਆ ਵੀ ਪੰਜਾਬ ਦੇ ਵਿੱਚ ਬੀਜੇਪੀ ਦੇ 2 MLA, ਦੋ ਓਨਲੀ ਟੂ, ਜੀ 117 ਵਿੱਚੋਂ 2 MLA ਵਾਲੀ ਪਾਰਟੀ 55 ਜਾਂ 57 MLA ਖਰੀਦੂਗੀ, ਕੋਈ ਤੁੱਕ ਨਹੀਂ ਬਣਦਾ। ਤੇ ਜਿਹੜਾ ਇਹ 25-25 ਕਰੋੜ ਕਰਦੇ ਆ ਉਹ ਵੀ ਦੇਖੋ ਜੀ, ਇਹਨਾਂ ਨੇ ਇੰਨੀ ਗੱਲ ਕਹੀ ਆ ਵੀ ਮਤਲਬ ਜੇ ਸਰਕਾਰ ਬਣਾਉਣੀ ਆ ਤਾਂ ਵੀ ਘੱਟੋ ਘੱਟ ਇਹਨਾਂ ਨੂੰ 57 ਬੰਦੇ ਖਰੀਦਣੇ ਪੈਣਗੇ। ਤੇ ਜੇ ਇਹ ਸਭ ਤੋਂ ਵੱਡੀ ਗੱਲ ਇਹ ਹੈ, ਇੰਟਰਨੈਸ਼ਨਲ ਕਾਲ ਤੋਂ ਜੇ ਕਾਲ ਆਈ ਆ, ਇਹ ਤਾਂ ਕੇਜਰੀਵਾਲ ਸਾਹਿਬ ਦੀ ਪਲੈਨਿੰਗ ਜਿਹੜੀ ਆ ਦਿੱਲੀ ਦੇ ਵਿੱਚ ਵੀ ਫੜ ਹੋ ਚੁੱਕੀ ਆ। ਦਿੱਲੀ ਦੇ ਵਿੱਚ ਇੱਕ ਸਰਦਾਰ ਜੀ ਦੀ ਵੀਡੀਓ ਆਈ ਸੀ ਵੀ ਸਾਨੂੰ ਕਹਿੰਦੇ ਨਵੇਂ ਸਿਮ ਨੰਬਰ ਲੈ ਕੇ ਦਿੱਤੇ ਸੀਗੇ, ਨਵੇਂ ਸਿਮਾਂ ਦੇ ਵਿੱਚ ਸਾਨੂੰ ਕਿਹਾ ਸੀਗਾ ਵੀ ਤੁਸੀਂ ਇੱਦਾਂ ਇੱਦਾਂ ਕਾਲ ਕਰਨੀ, ਕਾਲ ਕਰਕੇ ਸਾਨੂੰ ਆਹ ਗੱਲਾਂ ਕਹਿਣੀਆਂ ਆ, ਬਾਅਦ ਵਿੱਚ ਅਸੀਂ ਉਸ ਚੀਜ਼ ਨੂੰ ਮਾਰਕੀਟ ਦੇ ਵਿੱਚ ਮੀਡੀਆ ਦੇ ਵਿੱਚ ਵਾਇਰਲ ਕਰਾਂਗੇ ਤੇ ਕਹਾਂਗੇ ਤੇ ਮੁੜ ਕੇ ਬਾਅਦ ਵਿੱਚ ਉਹ ਸਿਮ ਬੰਦ ਕਰ ਦੇਣੀ ਆ। ਉਹ ਸਰਦਾਰ ਜੀ ਦੇ ਖੁਲਾਸੇ ਕੀਤੇ ਸੀ, ਮੈਨੂੰ ਉਹਨਾਂ ਦਾ ਨਾਮ ਨਹੀਂ ਯਾਦ, ਇਹ ਆਮ ਆਦਮੀ ਪਾਰਟੀ ਦਾ ਪੁਰਾਣਾ ਪੈਂਤਰਾ ਹੈ। ਹੁਣ ਮਨੀਸ਼ ਸਿਸੋਦੀਆ ਜੀ ਦੇ ਉੱਤੇ ਜਿਹੜੀ CBI ਦੀ ਰੇਡ ਹੈ, ED ਦੀ ਰੇਡ ਹੈ, ਉਹ ਤੇ ਕਾਰਵਾਈ ਚੱਲ ਰਹੀ ਆ। ਇਹਨਾਂ ਨੂੰ ਚੰਗਾ ਭਲਾ ਪਤਾ ਆ ਵੀ ਜਿਹੜੇ ਉਹ CBI ਦੇ ਬੰਦੇ ਫੜੇ ਆ ਉਹਦੇ ਵਿੱਚ ਜਿਹੜੇ ਅਮਿਤ ਅਰੋੜਾ ਜੀ ਆ ਦਿੱਲੀ ਤੋਂ, ਜਿਹਨਾਂ ਦਾ ਸਟਿੰਗ ਆਪਰੇਸ਼ਨ ਕੱਲ ਆਇਆ ਵਾ, ਉਹਦੇ ਵਿੱਚ ਸਾਬਤ ਆ ਵੀ ਮਨੀਸ਼ ਸਿਸੋਦੀਆ ਜੀ ਜੇਲ੍ਹ ਦੇ ਵਿੱਚ ਜਾਣਗੇ, ਜਿਹਨਾਂ ਵਿੱਚ ਆਰੋਪ ਸਾਬਤ ਹੋ ਰਹੇ ਆ। ਆਰੋਪ ਸਾਬਤ ਦੇ ਉੱਤੇ ਸਟਿੰਗ ਆਪਰੇਸ਼ਨ ਦਾ ਸਬੂਤ ਹੈ, ਉਹ ਤੋਂ ਬੰਦਾ ਇੱਕ ਖੁਦ ਕਹਿ ਰਿਹਾ ਵਾ ਵੀ 4 ਕੰਪਨੀਆਂ ਜਿਹੜੀਆਂ ਸ਼ਰਾਬ ਵਾਲੀਆਂ ਸੀ ਉਹਨੂੰ ਫਾਇਦਾ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਸੀ ਤੇ 15,000 ਕਰੋੜ ਦਾ ਫਾਇਦਾ ਹੋਣਾ ਸੀ 4 ਕੰਪਨੀਆਂ ਦੇ ਜ਼ਰੀਏ ਕੇਜਰੀਵਾਲ ਦੀ ਪਾਰਟੀ ਦੇ ਬੰਦਿਆਂ ਨੂੰ, ਉਸ ਨੁਮਾਇੰਦਿਆਂ ਨੂੰ। ਉਸ ਮੁੱਦੇ ਤੋਂ ਧਿਆਨ ਭਟਕਾਉਣ ਨੂੰ ਇਹਨਾਂ ਨੇ ਇਹ ਪੈਂਤਰਾ ਖੇਡਿਆ ਵਾ ਵੀ 25-25 ਕਰੋੜ ਰੁਪਏ ਦੇ ਕੇ BJP ਆਪਰੇਸ਼ਨ ਲੋਟਸ ਚਲਾ ਰਹੀ ਆ। ਇਹਨਾਂ ਨੂੰ ਇੰਨਾ ਪੁੱਛਿਆ ਜਾਵੇ ਵੀ BJP ਨੇ ਜੇ ਆਪਰੇਸ਼ਨ ਲੋਟਸ ਹੀ ਚਲਾਉਣਾ ਆ, ਉਹਨਾਂ ਨੇ ਵੋਟਾਂ ਤੋਂ ਪਹਿਲਾਂ ਕਿਉਂ ਨਹੀਂ ਚਲਾ ਲਿਆ, ਇਹ ਸਭ ਕਹਿਣ ਦੀਆਂ ਗੱਲਾਂ ਆ। ਵੀ ਦੇਖੋ ਜੀ, BJP ਦੇ ਬੰਦਿਆਂ ਨੇ ਕਾਲ ਕੀਤੀ ਹੋਵੇ ਤਾਂ ਉਹ ਆਪਣੇ ਨੰਬਰ ਤੋਂ ਕਰਨਗੇ, ਇੰਟਰਨੈਸ਼ਨਲ ਨੰਬਰ ਤੋਂ ਕਿਉਂ ਕਰਨਗੇ? ਨਾਲੇ BJP ਵਾਲੇ ਇੰਨੇ ਬੇਵਕੂਫ ਨੇਗੇ ਜਿਹੜੇ ਵੀ ਫੋਨ ਕਾਲ ਕਰਕੇ ਇਹਨਾਂ ਨੂੰ ਕੰਟੈਕਟ ਕਰਨਗੇ, ਇੱਦਾਂ ਦੀਆਂ ਗੱਲਾਂ ਕੋਈ ਫੋਨਾਂ ਤੇ ਨਹੀਂ ਕਰਦਾ ਮੈਡਮ। ਇਹ ਸਭ ਹਵਾ ਦੇ ਵਿੱਚ ਪੈਂਤਰੇ ਆ ਜਿਹੜੇ ਇਹਨਾਂ ਦੇ, ਇਹ ਚਾਲਬਾਜ਼ੀ ਆ ਵੀ ਅੱਗਿਓਂ ਗੁਜਰਾਤ ਦੇ ਵਿੱਚ ਦਸੰਬਰ ਦੇ ਵਿੱਚ ਇਲੈਕਸ਼ਨ ਹਿਮਾਚਲ ਦੇ ਵਿੱਚ, ਉਹਦਾ ਧਿਆਨ ਭਟਕਾਉਣ ਨੂੰ ਵੀ ਲੋਕਾਂ ਦਾ ਭ੍ਰਿਸ਼ਟਾਚਾਰ ਦੇ ਮੁੱਦਿਆਂ ਦਾ ਧਿਆਨ ਭਟਕ ਕੇ BJP ਦੇ ਟਾਰਗੇਟ ਕੀਤਾ ਇਹਨਾਂ ਨੇ ਵੀ BJP ਨੂੰ ਕਟਹਿਰੇ ਵਿੱਚ ਖੜਾ ਕਰ ਦਈਏ। ਉਹ ਦੁੱਧ ਦਾ ਦੁੱਧ ਪਾਣੀ ਉਦੋਂ ਹੋ ਜਾਣਾ, ਹੁਣ LG ਸਾਹਿਬ ਦੇ ਕੋਲ ਦਿੱਲੀ ਦੇ ਵਿੱਚ ਰਿੱਟ ਪਈ ਹੋਈ ਆ ਵੀ ਇਹਦੀ ਇਨਵੈਸਟੀਗੇਸ਼ਨ ਕਰਾਓ, ਉਸ ਇਨਵੈਸਟੀਗੇਸ਼ਨ ਦੇ ਵਿੱਚ ਇਹ ਝੂਠੇ ਨਿਕਲਣ ਲੱਗੇ ਤਾਂ ਉਹਦੇ ਵਿੱਚ ਫਿਰ ਪਰਚੇ ਦੀ ਕਾਰਵਾਈ ਹੋਊਗੀ ਤੇ ਇਹਨਾਂ ਦੇ ਪਰਚਾ ਦਰਜ ਹੋਊਗਾ, ਇਹ ਬੰਦੇ ਅੰਦਰ ਜਾਣਗੇ ਸਾਰੇ ਜਿਨ੍ਹਾਂ ਜਿਨ੍ਹਾਂ ਦੇਖੋ ਕਿਸੇ ਤੇ ਐਲੀਗੇਸ਼ਨ ਲਾ ਦੇਣਾ। ਨਾਲੇ ਕੇਜਰੀਵਾਲ ਸਾਹਿਬ ਦਾ ਪੁਰਾਣਾ ਰਿਕਾਰਡ ਆ ਮਾਫੀਨਾਮਿਆਂ ਦਾ, ਪਹਿਲਾਂ ਉਹਨਾਂ ਨੇ ਨਿਤਿਨ ਗਡਕਰੀ ਕੋਲ ਮਾਫੀ ਮੰਗੀ ਆ, ਸਰਦਾਰ ਮਜੀਠੀਆ ਕੋਲੋਂ ਮੈਂ ਮਾਫੀ ਮੰਗੀ ਆ, ਹੋਰ ਕਈ ਬੰਦਿਆਂ ਕੋਲੋਂ ਮਾਫੀਆਂ ਮੰਗੀਆਂ ਜਿਨ੍ਹਾਂ ਦੇ ਆਨਲਾਈਨ ਆਪਾਂ ਨੂੰ ਮੀਡੀਆ ਦੇ ਉੱਤੇ, ਵੈਬ ਪੋਰਟਲ ਦੇ ਉੱਤੇ, ਯੂਟਿਊਬ ਦੇ ਉੱਤੇ ਸਬੂਤ ਪਏ ਆ। ਤੇ ਇਹਦੇ ਵਿੱਚ ਕੀ, ਉਹਨਾਂ ਨੇ ਇੱਕ ਵਾਰੀ ਫਿਰ ਮਾਫੀ ਮੰਗ ਕੇ ਜਾਨ ਛੁਡਾਉਣ ਦੀ ਕੋਸ਼ਿਸ਼ ਕਰਨੀ, ਪਰ ਇਸ ਵਾਰ ਜਾਨ ਨਹੀਂ ਛੁੱਟਣੀ, ਇਸ ਵਾਰ ਉਹਨਾਂ ਨੇ ਮੰਗਾ BJP ਵਾਲਿਆਂ ਨਾਲ ਲੈ ਲਿਆ ਵਾ ਤੇ BJP ਵਾਲੇ ਸੈਂਟਰ ਦੇ ਵਿੱਚ ਸਰਕਾਰ ਚਲਾ ਰਹੇ ਆ ਤੇ ਉਹਨਾਂ ਨੇ ਇਸ ਵਾਰ ਇਹਨਾਂ ਨੂੰ ਮਾਫੀ ਨਹੀਂ ਦੇਣੀ। ਮਜੀਠੀਆ ਸਾਹਿਬ ਨੇ ਮਾਫੀ ਤਾਂ ਦੇ ਦਿੱਤੀ ਸੀਗੀ ਕਿਉਂਕਿ ਚਲੋ ਪੰਜਾਬ ਦੇ ਵਿੱਚ ਇਹਨਾਂ ਦਾ ਕੋਈ ਏਡਾ ਉਦੋਂ ਮਤਲਬ ਸਟੇਟਸ ਹੈ ਨਹੀਂ ਸੀਗਾ। ਗਡਕਰੀ ਸਾਹਿਬ ਨੇ ਮਾਫੀ ਤਾਂ ਦੇ ਦਿੱਤੀ ਕਿਉਂਕਿ ਜਿਹੜੇ ਕੰਮ ਕਰਨ ਵਾਲੇ ਬੰਦੇ ਉਹਨਾਂ ਨੂੰ ਨੀ ਪਚੜਿਆਂ ਦੇ ਵਿੱਚ ਜਾਣ ਆਉਣ ਦਾ ਟਾਈਮ ਹੈ ਨੀਗਾ, ਪਰ ਇਸ ਵਾਰ ਸੈਂਟਰ ਨਾਲ ਇਹਨਾਂ ਨੇ BJP ਸੈਂਟਰ ਲੀਡਰਸ਼ਿਪ ਨਾਲ ਥੋੜਾ ਜਿਹਾ ਪੰਗਾ ਲੈ ਲਿਆ ਵਾ, ਇਹ ਪੰਗਾ ਇਹਨਾਂ ਨੂੰ ਮਾਫੀ ਮੰਗ ਕੇ ਜਾਣ ਨਹੀਂ ਛੁੱਟਣੀ ਇਸ ਵਾਰ।
जी बिल्कुल। अच्छा राजा बड़ी कौन कहते हैं कि जिवें कि 18 तरीक नूं अरविंद केजरीवाल ने अपने सारे पंजाब वाले विधायकों नूं दिल्ली बुलाया, राजा बड़ी कहते उत्ते इंस्पायर मारदे हुए कहते हैं, कहते कि एक पासे तां सीएम भगवंत मान जर्मन दे विच बैठे ने मीटिंग कर रहे ने, पिछों दी केजरीवाल सारे विधायकों नूं 18 तरीक नूं अपने कोल सद रहे ने, कहते कि ये भगवंत मान दे पिठ दे उत्ते वी जिहड़ी इहनां दे अंदर कोई खास गंभीर गल चलदी पई आ, रे आने वाले समय के सामने आऊगी, यानी कि उन्होंने पिंड के उत्ते विधायकों के नाल जिहड़ी मीटिंग केजरीवाल जी कर रहे हैं, तो इन्हू वड़िंग साहब ने एक तरह नकारात्मक तरीके का पेश किया है, तो सर की कहोगे? इस तरह जी गल सीधी सीधी है कि ये आम आदमी पार्टी इस ढंग नाल दावा करके आए सी ना, ये आम आदमी पार्टी नहीं, मैनूं तां लगदा ये अखबारी इश्तिहार पार्टी शुरू हो गई है। तुसीं ये देखो भाई रोजाना दे वड्डे वड्डे इश्तिहार भरे रहिंदे और करजा चुकया जा रहा पंजाब दे सिर ते हो चढ़ाया जा रहा, ये कहिंदे करजा असीं लावांगे असीं जांच करावांगे जी करजा कितना वध गया, वो सारी चीजां दूर हो गईआं और इन्हां दे राज विच लोकां दा विच कानून दा जिहड़ा डर आ उह किस तरीके नाल मुकदा जा रहा ਉਹਦੀ ਮਿਸਾਲ ਧੂਰੀ ਤੋਂ ਮਿਲਦੀ ਹੈ। ਧੂਰੀ ਦੇ ਵਿੱਚ 8 ਕਰੋੜ ਰੁਪਇਆ ਅਦਾਇਗੀ ਮਿਲ ਦੇ ਖਿਲਾਫ ਕਿਸਾਨਾਂ ਦੀ ਬਕਾਇਆ, ਉਹਦੇ ਤਹਿਤ ਤੁਹਾਨੂੰ ਪਤਾ ਹੀ ਹੈ ਕਿ ਕਿਸਾਨਾਂ ਦੀ ਅਗਵਾਈ ਕੌਣ ਕਰ ਰਹੇ ਨੇ, ਜਿਹੜੇ ਲੀਡਰ ਉੱਥੇ ਅਗਵਾਈ ਕਰਕੇ ਧਰਨੇ ਲਾਉਂਦੇ ਨੇ। ਅਸੀਂ ਇਸ ਗੱਲ ਦੇ ਖਿਲਾਫ ਨਹੀਂ ਗਏ ਕਿ ਕਿਸਾਨਾਂ ਨੂੰ ਪੈਸੇ ਕਿਉਂ ਮਿਲ ਰਹੇ ਆ, ਅਸੀਂ ਤਾਂ ਕਹਿੰਦੇ ਹਾਂ ਜ਼ਰੂਰੀ ਹੈ ਜੀ ਦੇਣੇ ਚਾਹੀਦੇ, ਪਰ ਕਿਤੇ ਨਾ ਕਿਤੇ ਜਿਹੜੀਆਂ ਇਹ ਮਿੱਲਾਂ ਚੱਲਦੀਆਂ ਨੇ ਸਰਕਾਰੀ ਕੰਟਰੋਲ ਚੱਲਦੀਆਂ ਨੇ, ਸਰਕਾਰ ਦਾ ਫਰਜ਼ ਬਣਦਾ ਕਿ ਪਹਿਲਾਂ ਇਹਨਾਂ ਦੀ ਅਦਾਇਗੀ ਕੀਤੀ ਜਾਂਦੀ। ਜੇ ਉਹ ਸਮੱਸਿਆ ਹੀ ਨਾ ਹੁੰਦੀ ਤਾਂ ਜਿਹੜੀ ਉਸ ਤੋਂ ਅੱਗੇ ਇੱਕ ਸਮੱਸਿਆ ਬਣੀ ਹੈ ਉਹ ਇਹ ਹੈ ਵੀ ਕਿਸਾਨ ਜਿਹੜੇ ਆ 2 ਦਿਨਾਂ ਤੋਂ ਧਰਨਾ ਦੇ ਰਹੇ ਸੀ, ਉਹਨਾਂ ਨੇ ਕੀ ਕੀਤਾ ਜਿਹੜਾ ਉੱਥੋਂ ਦਾ ਮਿਲ ਦਾ ਜਾਨਾ ਮੈਨੇਜਰ ਸੀਗਾ ਉਹਨੂੰ ਤੇ ਹੋਰ 20 ਜਿਹੜੇ ਮੁਲਾਜ਼ਮ ਅਫਸਰ ਸੀਗੇ ਉਹਨਾਂ ਨੂੰ ਕਿਹਾ ਸਾਡੇ ਬਰਾਬਰ ਆਓ ਧਰਨੇ 'ਚ ਬੈਠ ਕੇ ਦੇਖੋ ਤੁਹਾਨੂੰ ਪਤਾ ਲੱਗੇ ਧਰਨਾ ਲਾਉਣਾ ਕਿੰਨਾ ਔਖਾ ਤੇ ਸਾਡੀ ਸੁਣਵਾਈ ਕਿਉਂ ਨਹੀਂ ਕਰਦੇ। ਆਪਣੇ ਵੱਲੋਂ ਤਾਂ ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੋਊਗਾ, ਉਹਨਾਂ ਨੇ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਗੱਲ ਇਹ ਕਿਹਾ ਵੀ ਜਿਹੜੇ ਮਿਲ ਦੇ ਮੁਲਾਜ਼ਮ ਨੇ ਉਹ ਵਿਚਾਰੇ ਕਿੱਥੇ ਜਾਣ, ਉਹਨਾਂ ਨੂੰ ਫੰਡ ਪਿੱਛੋਂ ਰਿਲੀਜ਼ ਹੋਏਗਾ ਉਹ ਤਾਂ ਹੀ ਫੰਡ ਅੱਗੇ ਜਾਰੀ ਕਰ ਸਕਦੇ ਆ, ਆਪਣੇ ਕੋਲੋਂ ਤਾਂ ਉਹਨਾਂ ਨੇ ਕਰਨਾ ਨਹੀਂ। ਸੋ 34 ਜਿਹੜੇ ਉੱਥੋਂ ਦੇ ਅਫਸਰ ਸੀਗੇ ਉਹਨਾਂ ਨੇ ਅਸਤੀਫੇ ਦੇ ਦਿੱਤੇ ਆ ਜੀ ਮਿਲ ਤੋਂ। ਇਹ ਇੱਕ ਤਰੀਕੇ ਨਾਲ ਇਹ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕਰਨ ਦੀ ਦਿਸ਼ਾ ਵਿੱਚ ਇੱਕ ਹੋਰ ਕਦਮ ਆ। ਇਸ ਤਰੀਕੇ ਨਾਲ ਅਗਰ ਕੰਮ ਹੁੰਦਾ ਆ ਜਿਵੇਂ ਅਸਤੀਫਾ ਦਿੱਤਾ, ਲੋਕਾਂ ਦੇ ਵਿੱਚ ਅਸੁਰੱਖਿਆ ਦੀ ਭਾਵਨਾ ਇਸ ਤਰ੍ਹਾਂ ਪਾਈ ਜਾਂਦੀ ਹੈ ਕਿ ਫਿਰ ਇਹ ਸੱਚਮੁੱਚ ਜਿਹੜੀ ਹੈ ਇਸ ਗੱਲ ਲਈ ਹੈ ਕਿ ਹਾਂ ਭਗਵੰਤ ਮਾਨ ਸਰਕਾਰ ਜਿਹੜੀ ਹੈ ਹਰ ਮੁਆਜ ਤੇ ਫੇਲ ਹੁੰਦੀ ਨਜ਼ਰ ਆ ਰਹੀ ਹੈ। ਤੁਸੀਂ ਇਹ ਦੇਖ ਲਓ ਵੀ ਖਾਲਿਸਤਾਨੀ ਤੀਜੇ ਦਿਨ ਆ ਕੇ ਕੰਧਾਂ ਦੇ ਉੱਤੇ ਨਾਅਰੇ ਲਿਖ ਜਾਂਦੇ ਆ, ਪਤਾ ਨਹੀਂ ਲੱਗਦਾ ਕਦੇ ਕਿਤੇ ਬੁੱਤ ਤੇ ਲੈ ਕੇ ਬਿਆਸੇ ਦੇ, ਕਦੇ ਕਿਤੇ ਲੈ ਕੇ, ਕਦੇ ਗੁਰਦੁਆਰੇ ਦੇ, ਕਦੇ ਮੰਦਿਰਾਂ ਦੇ, ਕਦੇ ਕਿਸੇ ਥਾਂ ਦੇ, ਪਰ ਇਹਨਾਂ ਕੋਲ ਬੰਦੇ ਨਹੀਂ ਫੜੇ ਜਾਂਦੇ। ਬਿਲਕੁਲ ਬਿਲਕੁਲ ਸੰਤੂ ਸਰ, ਇਹ ਔਰ ਨਾਲ ਦੂਜੇ ਪਾਸੇ ਤੁਸੀਂ ਦੇਖ ਲਓ ਪਠਾਨਕੋਟ ਆ ਜੀ, ਪਠਾਨਕੋਟ ਵਾਲੇ ਪਾਸੇ ਦੇਖ ਲਓ ਜਿਵੇਂ ਜਰਮਨ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਮੀਟਿੰਗ ਤੇ ਗਏ ਨੇ, ਉੱਥੋਂ ਇਹ ਟਵੀਟ ਕਰਦੇ ਹੋਏ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ BMW ਕੰਪਨੀ ਵਾਲੇ ਬੜੀ ਜਲਦੀ ਪੈਸਾ ਲਾਉਣ ਵਾਲੇ ਨੇ, ਜਦੋਂ ਇਹ ਖਬਰ ਸਾਰਿਆਂ ਦੇ ਵਿੱਚ ਸਾਹਮਣੇ ਆਉਂਦੀ ਹੈ ਤੇ ਨਾਲ ਹੀ ਨਾਲ BMW ਕੰਪਨੀ ਵਾਲੇ ਕਹਿ ਦਿੰਦੇ ਨੇ ਕਿ ਨਾ ਜੀ ਨਾ ਅਸੀਂ ਤਾਂ ਇਦਾਂ ਦਾ ਕੋਈ ਬਿਆਨ ਨਹੀਂ ਦਿੱਤਾ, ਸੋ ਇਹਦੇ ਵਿੱਚ ਕੀ ਸੱਚਾਈ ਹੈ? ਤੇ ਵੱਡਾ ਸਵਾਲ ਤਾਂ ਇਹ ਹੈ ਵੀ ਦੇਖੋ ਪਹਿਲੀ ਗੱਲ ਸਾਨੂੰ ਸੋਚਣਾ ਚਾਹੀਦਾ ਇਹ ਇਹੀ ਸੱਚਾਈ ਹੈ ਕਿ ਗੱਪ ਮਾਰੀ ਗਈ ਹੈ ਝੂਠ ਬੋਲਿਆ ਗਿਆ। ਜ਼ਿਆਦਾ ਮੈਨੂੰ ਲੱਗਦਾ ਮਾਨ ਸਾਹਿਬ ਨੂੰ ਅੰਗਰੇਜ਼ੀ ਸਮਝ ਨਹੀਂ ਆਈ, ਜੇ BMW ਨਾਲ ਮੀਟਿੰਗ ਕਰਦੇ ਸੀ ਪੰਜਾਬੀ ਤਾਂ ਕੀਤੀ ਨਹੀਂ ਹੋਣੀ, ਮੈਨੂੰ ਲੱਗਦਾ ਟਰਾਂਸਲੇਟਰ ਦਾ ਕੁਝ ਜਿਹੜੀ ਮਿਸ ਇੰਟਰਪ੍ਰੀਟੇਸ਼ਨ ਹੋ ਗਈ ਹੈ ਤੇ ਉਹਨਾਂ ਨੇ ਸਿੱਧਾ ਬਿਆਨ ਦੇ ਦਿੱਤਾ। ਤੇ ਦੂਜੀ ਗੱਲ ਕਹਿੰਦੇ BMW ਜੇ ਪਲਾਂਟ ਲਾਣਾ ਤਾਂ BMW ਇੰਡੀਆ ਦੀ ਮਰਜ਼ੀ ਤੋਂ ਬਗੈਰ, ਸਹਿਮਤੀ ਤੋਂ ਬਗੈਰ ਤੇ ਉਹਦੀ ਪ੍ਰਪੋਜ਼ਲ ਤੋਂ ਬਗੈਰ ਥੋੜੀ ਪਲਾਂਟ ਲੱਗ ਜਾਣਾ, ਇਹ ਕਹਿੰਦੇ ਸਾਰੀ ਤਾਂ ਸਿੱਧੀ ਗੱਲ ਉੱਪਰ ਹੋ ਗਈ ਜੀ ਜਰਮਨ 'ਚ ਹੋ ਗਈ ਗੱਲ ਤੇ ਇੱਥੇ ਗੱਲ ਨਹੀਂ ਹੋਈ, ਤੇ ਇਹਨਾਂ ਨੇ ਕੌਨਫੀਡੈਂਸ ਜੀ ਨਹੀਂ ਲਿਆ ਜੇ ਉਹਨਾਂ ਦਾ ਪਲਾਂਟ ਲਾਣਾ ਸੀ ਤਾਂ ਲੈਣਾ ਹੁੰਦਾ। ਤੇ ਦੂਜੀ ਗੱਲ ਜੇ ਇਹ ਸੋਧੀ ਗੱਪ ਨਾ ਹੁੰਦੀ ਤੇ BMW ਇੰਡੀਆ ਜਿਹੜਾ ਉਹ ਕਦੀ ਵੀ ਪ੍ਰੈਸ ਬਿਆਨ ਜਾਰੀ ਕਰਕੇ ਇਹਦਾ ਸਪਸ਼ਟੀਕਰਨ ਨਾ ਦਿੰਦਾ, ਕਿਉਂਕਿ ਉਹ ਵੇਟ ਕਰਦਾ, ਉਹਨੇ ਪੁੱਛਿਆ ਹੀ ਹੋਊ ਨਾ BMW ਜਰਮਨ ਨੂੰ ਕਿ ਸਾਰਾ ਨਿਊਜ਼ ਕੀ ਹੈ, ਖਾਈ ਆ ਦਾਵਾ ਕੀਤਾ ਸਾਨੂੰ ਪਤਾ ਹੀ ਨਹੀਂ ਇਸ ਗੱਲ ਦਾ, ਤੇ ਉਹਨਾਂ ਨੇ ਕਿਹਾ ਹੋਣਾ ਵੀ ਭਾਈ ਤਾਂ ਕੋਈ ਗੱਲ ਹੋਈ ਨਹੀਂ, ਤੇ ਉਹਨਾਂ ਨੇ ਸਿਰ ਕੇ ਬਿਆਨ ਜਾਰੀ ਕਰਨਾ ਪਿਆ ਤਾਂ ਕਿ ਲੋਕੀ ਭੁਲੇਖੇ ਚ ਨਾ ਪੈਣ, ਬਾਕੀਆਂ ਤਾਂ ਗੱਗੇ ਗਪੌੜੇ ਹੱਕ ਕੇ ਸਾਨੂੰ ਦੇਖੋ ਅਸੀਂ ਪੰਜਾਬੀ ਹੈਗੇ ਲਾਈ ਲੱਗ, ਅਸੀਂ ਹੈਗੇ ਭੋਲੇ ਭਾਲੇ, ਸਾਨੂੰ ਤੇ ਮੂਰਖ ਬਣਾ ਸਕਦੇ ਸੀ ਔਰ ਇਹਨੇ ਬਣਾਇਆ ਪੂਰਾ ਡਟ ਕੇ ਬਣਾ ਲਿਆ, ਪਰ ਗੱਲ ਇਹ ਕਿਹਾ ਵਿਦੇਸ਼ੀ ਕੰਪਨੀਆਂ ਨੇ ਮੂਰਖ ਨਹੀਂ ਬਣਨਾ, ਇਹ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ। ਮੈਂ ਕਹਿੰਦਾ ਮਾਨ ਸਾਹਿਬ ਵੀ ਹੁਣ ਤੁੱਕੇ ਸੁੱਟ ਰਹੇ ਆਖਰੀ ਦਾ ਦੇ, ਅਸਲ ਗੱਲ ਹੈ ਵੀ ਮੈਨੂੰ ਲੱਗਦਾ ਉਹਨਾਂ ਦੀ ਜ਼ਮੀਨ ਵੀ ਹੁਣ ਖਿਸਕਦੀ ਜਾ ਰਹੀ ਹੈ, ਜੋ ਕੁਝ ਵੀ ਜਿਹੜਾ ਕੇਜਰੀਵਾਲ ਸਾਹਿਬ ਦਾ ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਉਹਨਾਂ ਨੇ ਜਿਹੜੇ ਬੁਲਾਏ ਨੇ ਵਿਧਾਇਕ, ਇਹ ਮੈਨੂੰ ਲੱਗਦਾ ਗੱਲ ਜਿਹੜੀ ਹੋਰ ਦੀ ਹੋਰ ਪਾਸੇ ਹੁਣ ਤੁਰ ਪਈ ਹੈ ਔਰ ਸਿਆਸਤ ਜਿਹੜੇ ਕੋਈ ਹੋਰ ਰੰਗ ਦਿਖਾਊਗੀ।
जी बिल्कुल। अच्छा, जिस तरीके दे नाल BMW दा पंजाब दे विच मुद्दा उठा, इसी तरीके दे नाल गुजरात दे विच केजरीवाल जी जांदे ने और उत्थे एक ऑटो चालक उन्हां नूं रात दे डिनर दे लई बुलांदा है, ये मान जांदे ने। पर बाद विच केजरीवाल जी मीडिया दे विच आके कहंदे ने कि मैनूं उत्थे दी पुलिस प्रशासन उस ऑटो चालक दे घर जाण तों रोकदी है सुरक्षा दे नाम तों, ते ये BJP वाले नहीं चाहुंदे कि मैं आम लोकां नाल जाके मिला। अमित कुमार लाली जी, ਤੁਹਾਡੇ ਕੀ ਵਿਚਾਰ ਹੈ? ਇਦਾਂ ਦੇ ਬਿਆਨ ਚਾਹੇ ਪੰਜਾਬ ਹੋਵੇ ਚਾਹੇ ਗੁਜਰਾਤ ਹੋਵੇ, ਆਮ ਆਦਮੀ ਪਾਰਟੀ ਦੇ ਚਾਹੇ ਕਨਵੀਨਰ ਹੋਣ, ਚਾਹੇ ਮੁੱਖ ਮੰਤਰੀ ਹੋਣ, ਚਾਹੇ ਵਿਧਾਇਕ ਹੋਣ, ਅਜੀਬ ਗਰੀਬ ਬਿਆਨ ਕਿਉਂ ਦਿੰਦੇ? ਮੈਡਮ, ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਪੈਂਤਰਾ ਇੱਕੋ ਹੀ ਆ। ਜਦੋਂ ਤਾਂ ਸੱਤਾ ਤੋਂ ਬਾਹਰ ਹੁੰਦੇ ਆ, ਫਿਰ ਤਾਂ ਗਰੀਬਾਂ ਦੇ ਘਰ ਜਾ ਕੇ ਖਾਣਾ ਵੀ ਖਾਂਦੇ ਆ। ਪ੍ਰਾਈਵੇਟ ਜੈਟ ਦੇ ਵਿੱਚ ਕੇਜਰੀਵਾਲ ਸਾਹਿਬ ਆਉਂਦੇ ਆ ਤੇ ਜੈਟ ਤੋਂ ਉਤਰਦੇ ਸਾਰ ਹੀ ਫਿਰ ਆਟੋ ਵਾਲੇ ਨਾਲ ਮੁਲਾਕਾਤ ਕਰ ਲੈਂਦੇ ਆ ਵੀ ਆਟੋ ਵਾਲੇ ਦੇ ਘਰ ਰੋਟੀ ਖਾਣੀ ਆ, ਤੇ ਭੁੰਜੇ ਬਹਿ ਕੇ ਰੋਟੀ ਖਾ ਕੇ ਫੋਟੋ ਵੀ ਪਾਉਂਦੇ ਆ। ਤੇ ਇਹੀ ਰਾਹੁਲ ਗਾਂਧੀ ਦਾ ਪੈਂਤਰਾ ਰਿਹਾ, ਇਹੀ ਰਾਜੀਵ ਗਾਂਧੀ ਦਾ ਰਿਹਾ ਵਾ, ਇਹੀ ਸੋਨੀਆ ਗਾਂਧੀ ਦਾ ਰਿਹਾ ਆ, ਇਹੀ ਪ੍ਰਿਯੰਕਾ ਗਾਂਧੀ ਦਾ ਰਿਹਾ। ਝੁੱਗੀ ਝੌਂਪੜੀ ਦੇ ਵਿੱਚ ਬਹਿ ਕੇ ਜਾਂ ਕਿਸੇ ਗਰੀਬ ਤਬਕੇ ਦੇ ਬੰਦੇ ਨਾਲ ਰੋਟੀ ਖਾ ਕੇ ਦਿਖਾਉਣਾ, ਦੇਖੋ ਜੀ ਇਹ ਤਾਂ ਗਰੀਬਾਂ ਦੀ ਪਾਰਟੀ ਆ। ਪੰਜਾਬ ਦੇ ਵਿੱਚ ਆਏ, ਮੈਂ ਤੁਹਾਨੂੰ ਇੱਕ ਵੀਡੀਓ ਸ਼ੇਅਰ ਕਰ ਦੂੰਗਾ, ਉਹਦੇ ਵਿੱਚ ਦਿਖਾ ਰਹੇ ਆ ਪੰਜਾਬ ਦੇ ਵਿੱਚ ਆਏ ਤੇ ਆਟੋ ਰਿਕਸ਼ਾ ਵਾਲੇ ਨੇ ਕਿਹਾ ਮੇਰੇ ਘਰ ਆ ਕੇ ਰੋਟੀ ਖਾਓ, ਇਹੀ ਪੈਂਤਰਾ ਉਹਨਾਂ ਨੇ ਉੱਥੇ ਚੱਲਿਆ ਵਾ। ਆਪਣਾ ਹੀ ਬੰਦਾ ਖੜਾ ਕਰ ਦਿੰਦੇ ਆ ਵਰਦੀ ਪਵਾ ਕੇ, ਬਾਅਦ ਵਿੱਚ ਉਹਦੇ ਘਰ ਜਾ ਕੇ ਘਰ ਇੱਕ ਲੈ ਲੈਂਦੇ ਆ ਕੋਈ ਨਾ ਕੋਈ, ਉਹਦੇ ਤੋਂ ਵੀਡੀਓਗ੍ਰਾਫੀ ਕਰਕੇ ਫੋਟੋਆਂ ਵਾਇਰਲ ਕਰਦੇ, ਦੇਖੋ ਜੀ ਗਰੀਬਾਂ ਦਾ ਬੰਦਾ ਆਮ ਆਦਮੀ ਆ ਜੀ। ਪਰ ਉਹ ਪ੍ਰਾਈਵੇਟ ਜੈਟ ਦੇ ਵਿੱਚ ਆਉਂਦਾ ਆਦਮੀ ਆ, ਜਿਹੜਾ ਆਮ ਆਦਮੀ ਅੱਜ ਕੱਲ੍ਹ ਪ੍ਰਾਈਵੇਟ ਜੈਟ ਦੇ ਵਿੱਚ ਘੁੰਮਦਾ ਆ। ਇਹ ਲੋਕੀ ਜਿਹੜੇ ਮਤਲਬ 70% ਲੋਕ ਆ, ਇਹਨਾਂ ਚੀਜ਼ਾਂ ਤੋਂ ਭਲੀ ਭਾਂਤੀ ਵਾਕਫ ਆ। ਜਿਹੜਾ 25-30% ਭੋਲਾ ਸਮਾਜ ਆ, ਉਹਨਾਂ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ, ਅਗਲੇ ਨੂੰ ਇਹ ਲੱਗਦਾ ਵਾ ਵੀ ਵਾਕਈ ਯਾਰ ਬੰਦਾ ਗਰਾਊਂਡ ਲੈਵਲ ਵਾਲਾ ਹੈ, ਜ਼ਮੀਨੀ ਸਤਰ ਤੇ ਕੰਮ ਕਰਨ ਵਾਲਾ ਆ। ਇਹ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤੇ ਜਿਹੜੀ ਤੁਸੀਂ BMW ਕੰਪਨੀ ਦੀ ਗੱਲ ਕੀਤੀ ਆ, ਮੈਨੂੰ ਲੱਗਦਾ ਆ ਉਹਦੇ ਵਿੱਚ ਉਹਨਾਂ ਨੇ ਹਨਾ ਜਿਹੜੀ ਤੁਸੀਂ ਕਹਿੰਦੇ ਟਰਾਂਸਲੇਟਰ ਆ ਜਾਂ ਜਿਹੜਾ ਇਹਨਾਂ ਦਾ ਉਹ ਨਾਲ ਸੀਗਾ ਮਤਲਬ ਅਨੁਵਾਦ ਕਰਨ ਵਾਲਾ ਭਾਸ਼ਾ, ਉਹਨੇ ਭੁਲੇਖਾ ਪਾ ਦਿੱਤਾ ਭਗਵੰਤ ਨੂੰ, ਭਗਵੰਤ ਮੋਟਰ ਗੈਰੇਜ ਪਾਉਣਾ ਹੋਣਾ ਜਿਹਨੇ ਭਗਵੰਤ ਮੋਟਰ ਵਰਕਸ, ਉਹ ਪੰਜਾਬ ਦੇ ਵਿੱਚ ਖੋਲਣ ਦੀ ਤਿਆਰੀ ਹੋਣੀ ਹੈ BMW ਦਾ, ਉਧਰ ਨੂੰ ਇਹ ਵਿਸ਼ਾ ਲੈ ਗਏ ਆ। ਕਿਉਂਕਿ ਜਿਹੜੀ ਬ੍ਰਿਟਿਸ਼ ਮੋਟਰ ਵਰਕਸ ਆ ਵਰਕਸ਼ਾਪ ਹੈ, ਤੇ ਉਹਦੇ ਦਾ ਫਰਕ ਇਹਨਾਂ ਨੇ ਭਗਵੰਤ ਪੂਰੇ ਪਾ ਦਿੱਤਾ ਆ। ਦੇਖੋ ਜੀ ਇਹ ਜਿਹੜਾ ਇਸ ਵੇਲੇ ਟਾਈਮ ਲਾਈਨ ਮਤਲਬ ਪਾਰਟੀ ਦਾ ਮਾਇੰਡ ਸੈਟ ਇਹ ਪੇਸ਼ ਕਰ ਰਹੇ ਆ, ਉਹ ਕੇਜਰੀਵਾਲ ਸਾਹਿਬ ਦੀ ਪੱਟੀ ਪੜਾਈ ਹੋਈ ਆ, ਕੰਮ ਕਰ ਰਹੇ ਆ। ਜੇ ਮੋਦੀ ਸਾਹਿਬ ਤਿਰੰਗਾ ਚੁੱਕਦੇ ਆ ਸਾਰੇ ਦੇਸ਼ ਦੇ ਵਿੱਚ ਤਿਰੰਗਾ ਰੈਲੀ ਕਰਨ ਦੀ ਜਾਂ ਤਿਰੰਗਾ ਯਾਤਰਾ ਦੀ ਜਾਂ ਘਰ ਘਰ ਤਿਰੰਗਾ ਦੀ ਮੁਹਿੰਮ ਚਲਾਉਂਦੇ ਆ, ਇਹ ਉਹਦੀ ਕਾਪੀ ਮਾਰਦੇ ਆ ਵੀ ਕੇਜਰੀਵਾਲ ਸਾਹਿਬ ਨੂੰ ਮਜਬੂਰੀ ਦੇ ਵਿੱਚ ਝੱਲਾ ਤਿਰੰਗਾ ਚੱਕਣਾ ਪੈਂਦਾ 15 ਅਗਸਤ ਤੇ, ਵੀ ਉਹਦੇ ਨਾਲ ਦੀ ਵੀਡੀਓ ਬਣਾ ਕੇ ਇੱਕ ਵਾਇਰਲ ਕਰਨੀ ਪੈਂਦੀ ਆ। ਇਹੀ ਕੇਜਰੀਵਾਲ ਨੇ ਸਿਖਾਇਆ ਵਾ ਭਗਵੰਤ ਮਾਨ ਨੂੰ ਵੀ, ਜਦੋਂ ਸਰਕਾਰ ਬਣ ਗਈ ਆ ਭਗਵੰਤ ਮਾਨ ਸਾਹਿਬ ਦੀ ਵੀ ਐਡ ਵੀ ਹਰ ਘੰਟੇ ਆਉਂਦੀ ਆ, ਦੇਖੋ ਜੀ ਹਮਨੇ ਪੰਜਾਬ ਮੇ ਪਹਿਲੇ ਹਮਾਰੀ ਜਨਤਾ ਪੂਰਤੀ ਥੀ ਹਮਨੇ ਵਾਦਾ ਕਰ ਦਿਆ ਹੈ, ਹਮ ਵਾਦਾ ਨਿਭਾਏਗਾ। ਉਹ ਤੁਹਾਨੂੰ ਵੀਡੀਓ ਦੇਖਣ ਲਈ, ਵੀਡੀਓ ਪਾਉਣ ਲਈ ਨਹੀਂ ਲੋਕਾਂ ਨੇ ਚੁਣਿਆ, ਤੁਹਾਨੂੰ ਚੁਣਿਆ ਵਾ ਕੰਮ ਕਰਨ ਲਈ। ਵੀਡੀਓ ਪਾਉਣ ਨੂੰ ਬਹੁਤ ਜਨਤਾ ਬੈਠੀ, ਆਪਣੇ ਟਿਕਟੋਕ ਵਾਲੇ ਯੂਜ਼ਰ ਬੈਠੇ ਆ, ਹੋਰ ਬਹੁਤ ਪੰਜਾਬ ਦੇ ਵਿੱਚ ਮੀਡੀਆ ਬੈਠਾ ਵਾ, ਆਪਣੇ ਕਹਿ ਲਓ ਜੀ ਨੀਟੂ ਸ਼ਟਰਾਂ ਵਾਲਾ ਬੈਠਾ ਵਾ, ਵੀਡੀਓ ਪਾਉਣ ਨੂੰ ਇੱਦਾਂ ਦੇ ਬੰਦੇ ਬਹੁਤ ਆ। ਸਾਨੂੰ ਕੰਮ ਚਾਹੀਦਾ ਆ, 25 ਰੁਪਈਏ ਵਾਲਾ ਪਠਾਨਕੋਟ ਦਾ ਮੋਟਾ ਰੇਤਾ 70 ਰੁਪਈਏ ਵਿਕ ਰਿਹਾ ਵਾ ਮਾਰਕੀਟ ਦੇ ਵਿੱਚ, ਉਹਦੇ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ। ਜਿਹੜਾ ਕਹਿੰਦੇ ਸੀ ਰੇਤਾ ਪਹਿਲੇ ਦਿਨ ਸਸਤੀ ਕਰ ਦਿਆਂਗੇ, ਜਿਹੜੇ ਕਹਿੰਦੇ ਪਹਿਲੇ ਦਿਨ ਹੀ ਬੇਅਦਬੀਆਂ ਦੇ ਦੋਸ਼ੀ ਲੱਭ ਦਿਆਂਗੇ, ਪਹਿਲੇ ਦਿਨ ਹੀ ਚਿੱਟਾ ਬੰਦ ਕਰ ਦਿਆਂਗੇ। ਜਿਹੜੀ ਉਹ ਅੰਮ੍ਰਿਤਸਰ ਦੀ ਵੀਡੀਓ ਆਈ ਆ, ਉਹ ਕੁੜੀ ਖੜੀ ਆ ਚੂੜਾ ਪਾਇਆ ਹੋਇਆ ਉਹਦੇ, ਉਹ ਕਿੱਥੇ ਗਏ ਨਸ਼ਾ ਬੰਦ ਕਰਨ ਦੇ ਦਾਅਵੇ। ਲੁਪਤ ਤੋਂ ਲੜਕੀ ਜਿਹਨੂੰ ਵੇਖ ਕੇ ਅਸੀਂ ਸਾਰੇ ਸ਼ਰਮਸਾਰ ਹੋਏ ਆ ਕਿ ਦੇਖੋ ਮੁੰਡੇ ਨਹੀਂ ਸਗੋਂ ਲੜਕੀਆਂ ਵੀ ਨਸ਼ੇ ਦੀ ਚਪੇਟ ਚ ਨੇ। ਬਿਲਕੁਲ ਅਮਿਤ ਕੁਮਾਰ ਜੀ, ਦੂਜੀ ਗੱਲ ਇੱਕ ਇਹ ਵੀ ਹੈ ਕਿ ਜੇਕਰ ਤੁਸੀਂ ਕੰਮ ਕਰੋ ਤਾਂ ਲੋਕ ਆਪਣੇ ਮੂੰਹ ਹੀ ਤੁਹਾਡੇ ਇਸ਼ਤਿਹਾਰਬਾਜ਼ੀ ਕਰ ਦਿੰਦੇ ਨੇ, ਲੋਕ ਹੀ ਕਹਿ ਦਿੰਦੇ ਨੇ ਕਿ ਕੰਮ ਕੀਤਾ ਜਾਂ ਇਸ ਪਾਰਟੀ ਨੇ ਕੰਮ ਕੀਤਾ। ਆਪ ਇਸ਼ਤਿਹਾਰਬਾਜ਼ੀ ਦੇਣ ਦੀ ਲੋੜ ਉਦੋਂ ਹੀ ਪੈਂਦੀ ਹੈ ਜਦੋਂ ਅਸੀਂ ਆਪ ਕੰਮ ਨਹੀਂ ਕੀਤੇ ਹੁੰਦੇ ਤੇ ਸਾਨੂੰ ਝੂਠ ਬਣਾ ਕੇ ਪੇਸ਼ ਕਰਨਾ ਪੈਂਦਾ ਆ। ਸੋ ਅੱਜ ਦੇ ਸ਼ੋਅ ਦੇ ਵਿੱਚ ਤੁਸੀਂ ਸਾਡੇ ਨਾਲ ਜੁੜੇ ਸੀ ਬਹੁਤ ਜੀ ਅਮਿਤ ਜੀ, ਮੈਨੂੰ ਲੱਗਦਾ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ। ਮੈਡਮ, ਦੇਸ਼ ਦੇ ਵਿੱਚ 27 ਮੁੱਖ ਮੰਤਰੀ ਆ, 2-3 ਯੂਟੀ ਆ, ਯੂਨੀਅਨ ਟੈਰੀਟਰੀ, 27-28 ਮੁੱਖ ਮੰਤਰੀ ਆ, 27-28 ਮੁੱਖ ਮੰਤਰੀਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ 2 ਬੰਦਿਆਂ ਦੀ ਐਡ ਸਾਰੇ ਇੰਡੀਆ 'ਚ ਚੱਲ ਰਹੀ ਆ। ਦਿੱਲੀ ਦੇ ਸ਼ਰਾਬ ਨੀਤੀ ਦਾ ਜਿਹੜਾ ਪੈਸਾ ਕਮਾਇਆ ਸੀ, ਦਿੱਲੀ ਦੇ ਘੁਟਾਲੇ ਕੀਤੇ ਪੰਜਾਬ 'ਚ ਸਰਕਾਰ ਬਣਾ ਲਈ, ਪੰਜਾਬ ਦੇ ਪੈਸੇ ਤੋਂ ਬਾਕੀ ਸਟੇਟਾਂ ਵਿੱਚ ਐਡ ਕਰ ਰਹੇ, ਹੁਣ ਗੁਜਰਾਤ ਨੂੰ ਜਿੱਤਣ ਦੇ ਸੁਪਨੇ ਦੇਖ ਰਹੇ ਆ, ਪਰ ਗੁਜਰਾਤੀਆਂ ਨੇ ਜਵਾਬ ਦੇ ਦੇਣਾ, ਗੁਜਰਾਤੀ ਸ਼ਬਦ ਸਾਡੇ ਪੰਜਾਬੀਆਂ ਵਾਂਗੂ ਕਮਲੇ ਨੇਗੇ ਜਿਹੜੇ ਇਹਨਾਂ ਨੂੰ ਸਿਰ ਤੇ ਬਿਠਾ ਦੇਣਗੇ। ਕੇਜਰੀ ਸਾਹਿਬ
ਕੇਜਰੀਵਾਲ ਸਾਹਿਬ ਦੀ ਉਦੋਂ ਬਹੁਤ ਕਿਰਕਿਰੀ ਹੋਈ ਜਦੋਂ ਉਹਨਾਂ ਨੇ ਕਿਹਾ ਵੀ ਫ੍ਰੀ ਬਿਜਲੀ ਦੇਂਗੇ, ਉਹ ਕਹਿੰਦੇ ਅਸੀਂ ਲੈਣੀ ਨਹੀਂ। ਤੇ ਇਹਨਾਂ ਦੇ ਬਹੁਤ ਜ਼ਿਆਦਾ ਵੱਡੀ ਕਿਰਕਿਰੀ ਹੋਈ ਹੈ, ਕਿਉਂਕਿ ਜਿਹੜਾ ਸੂਝਵਾਨ ਸਮਾਜ ਹੈ ਉਹ ਫ੍ਰੀ ਤੇ ਨਹੀਂ ਡਿਪੈਂਡ ਕਰਦਾ, ਇਹਨਾਂ ਨੂੰ ਚਾਹੀਦਾ ਹੈ ਬਿਜਲੀ 4 ਰੁਪਏ ਕਰ ਦੇਣਾ, ਫ੍ਰੀ ਕਿਸੇ ਨੂੰ ਨਹੀਂ ਚਾਹੀਦੀ। ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਕੋਈ ਵੀ ਬੰਦਾ ਗਰੀਬ ਹੈ ਅੱਜ ਦੀ ਡੇਟ ਵਿੱਚ। ਜੀ ਪੰਜਾਬ ਦੇ ਵਿੱਚ ਸਾਰੇ ਸੰਪੰਨ ਆ, ਜੇ 5-10% ਬੰਦੇ ਗਰੀਬ ਹੈਗੇ ਉਹ ਮਿਹਨਤ ਕਰਕੇ ਖਾਂਦੇ ਆ, ਬਿੱਲ ਪੇ ਕਰ ਸਕਦੇ, ਪਰ ਇਹਨਾਂ ਨੇ ਸਮਾਜ ਦੇ ਵਿੱਚ ਕੋਈ ਤਬਦੀਲੀ ਵਾਲਾ ਕੰਮ ਨਹੀਂ ਕੀਤਾ। ਜੋ ਅਕਾਲੀ ਕਾਂਗਰਸ ਕਰਦੇ ਸੀ ਉਹੀ ਬੰਦੇ ਇਹ ਕਰ ਰਹੇ ਆ। ਜੀ ਬਿਲਕੁਲ ਜੀ ਬਿਲਕੁਲ। ਸੋ ਅੱਜ ਦੇ ਇਸ ਮੁੱਦੇ ਦੇ ਨਾਲ ਤੁਸੀਂ ਜੁੜਨ ਦੇ ਲਈ, ਲਾਈਵ ਇਸ ਮੰਚ ਦੇ ਜ਼ਰੀਏ ਜੁੜਨ ਦੇ ਲਈ ਬਹੁਤ ਬਹੁਤ ਸ਼ੁਕਰੀਆ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਨਮਸਕਾਰ।